देशां विदेशां दे विच वस रहे प्यारे खालसा जी, वाहिगुरु जी का खालसा, वाहिगुरु जी की फतेह। सिख कौम शहीदां दी कौम आ, सिख इतिहास शहीदां दा इतिहास आ। सिख कौम दी आन शान अते गुरुधामां दी राखी अते कौम दी आजादी दे वास्ते अनेकां सिंघां सिंघणियां ने यूज के शहादतां दे जाम पीते आ। जेकर आपां 20वीं सदी के अखीरले दो दहाकियां दौरान चले संघर्ष की गल करिए, इस दौरान भी अमर शहीद संत बाबा जरनैल सिंह जी खालसा भिंडरांवाले महापुरखों की अगवाई दे विच अते उन्हां वल्लों आरंभे संघर्ष के अनेक सिंघां सिंघणियां ने शहादतां दे जिहड़े जाम आ उह पीते आ। हमेशा उन्हां शहीदां दी जिहड़ी गल आ वो चलती रहती है कौम के, चाहे वह गुरमत समागम होन चाहे कोई होर प्रोग्राम। असी भी अक्सर ही तुहानू शहीदों के परिवारों के नाल मिलाते रहने, उन्होंने नाल जी सांझ आ वह पवाते रहने। अज साढ़े कोल सिख संघर्ष के महान शहीद भाई गुरपाल सिंह जी बिलगा, उन्होंने जेडे सिंघणी आ वो साढ़े को पहुँचे हुए आ सिख यूथ फैडरेशन भिंडरांवाला के दफ्तर में श्री अमृतसर साहब विखे। भाई साहब की सिंगड़ी के नाल गलबात करांगे, सब तो पहला फतेह की सांझ करते हैं। भैन जी वाहिगुरु जी का खालसा वाहिगुरु जी की फतेह। भैन जी सब तो पहला तुसी अपना नाम दस्यो जी। हाँ जी, मेरा नाम हरमिंदर कौर आ जी। भैन जी आप भाई गुरपाल सिंह जी बिलगा होना दियां यादा आ वो ताज़ा करांगे। हाँ जी, तो सब तो पहला तो तुसी संगत नूं इह दसो कि तुहाडा कदों का आनंद कार्ज होया सी भाई साहब होना दे नाल। हाँ जी, 90 च होया मेरा आनंद कार्ज उहनां नाल, 1990 दे विच आनंद कार्ज होया। हाँ जी, ते इहनां दी शहीदी फिर कदों को हो जांदी? हाँ जी, 1.5 साल बाद शहीद हो गए इह। अच्छा, हाँ जी, 92 दे विच फिर ओह शहीद हो जांदे 1.5 साल बाद। हाँ जी, 1.5 साल बाद शहीद हो गए। ते भाई साहब दे कोई बच्चा है सी तुहाडे? हाँ जी, गुड्डी आ तारनजोत, 5 महीने दी सी जाए शहीद हो गए। अच्छा, उदों 5 महीने? हाँ जी, 5 महीने दी सी मेरी गुड्डी तारनजोत। जी जी जी। हाँ जी, ते भाई साहब होना दे माता पिता जी दा नाम? हाँ जी, डैडी दा नाम हैगा अजीत सिंह, माता दा नाम हैगा हरभजन कौर, भजन कौर। ते इह जिहड़ा पिंड बिलगा आ इह जिला जलंधर विच पैंदा? जिला जलंधर विच आ। हाँ जी, ते भाई साहब होने किन्ने भैन भरा सन? भाजी इन्हां दे इह कल्ला ही भरा सगा जी, ते दो भैणां आ। जी जी। हाँ जी, ठीक है ठीक है। हाँ जी, ते भैन जी जदों तुहाडा आनंद कार्ज होया, हाँ जी, उस समय भाई साहब सिख संघर्ष विच सन जां तुहाडे आनंद कार्ज तों बाद संघर्ष विच कुद्दे आ? इह तां गाऊ मेरे आनंद कार्जां तों बाद नहीं, पहलां दे कुद्दे सीगे। अच्छा, पहलां दे कई साल गाऊ दे सी कई साल। जी जी। हाँ जी, ये फिर केड़े केड़े सिंगा दे नाल सेवा कर दे रहे? हाँ जी, कलवीर सिंह बड़ा पिंड, गुरदीप सिंह दीपा हेरा इन्हां दे नाल, गुरनेक सिंह नेका। हाँ जी, हाँ जी, इन्हां दे नाल इह जिद्दां काफी इन्हां ने बहुत सेवा कीती। अच्छा, जिहड़ा दीपा हेरा वाला जुझारू सिंह? हाँ जी हाँ जी, उन्हां दे नाल इकट्ठे रहे। हाँ जी जी जी। हाँ जी, ये फिर इन्हां दी जथेबंदी खालिस्तान कमांड फोर्स? हाँ जी, पहला फेडरेशन दे विच भी रहे? हाँ जी हाँ जी जी। भाई साहब किन्ना पढ़े सन? इह 15वीं ਦੇ ਪੇਪਰ ਦੇਣੇ ਸੀਗੇ ਜਿੱਦਾਂ ਨਹੀਂ। ਅੱਛਾ, ਬੀਏ ਵਿੱਚ? ਹਾਂਜੀ, ਵਿੱਚੋਂ ਮਤਲਬ ਹਟ ਗਿਆ ਇੱਕ ਪੇਪਰ ਰਹਿ ਗਿਆ, ਇਹਨਾਂ ਨੂੰ ਪੁਲਿਸ ਚੱਕ ਕੇ ਲੈ ਗਏ। ਅੱਛਾ ਜੀ, ਉਹ ਵਿੱਚੇ ਉਹ ਪੇਪਰ ਰਹਿ ਗਿਆ ਇਹਨਾਂ ਦਾ, ਫਿਰ ਪੇਪਰ ਰਹਿ ਗਿਆ। ਹਾਂਜੀ ਭਾਈ ਸਾਹਿਬ, ਫਿਰ ਰੁਪੋਸ਼ ਹੋ ਗਏ ਸਨ ਜਾਂ ਘਰ ਵਿੱਚ ਹੀ ਰਹਿੰਦੇ ਸਨ ਜ਼ਿਆਦਾ? ਘਰ ਵਿੱਚ ਰਹਿੰਦੇ ਸੀਗੇ ਪਹਿਲਾਂ, ਜਦੋਂ ਵੀ ਜਿੱਦਾਂ ਉਹਨਾਂ ਨੇ ਇਹ ਕਿਹਾ ਸੀਗਾ ਕਿ ਜਿਹੜਾ ਵੀ ਕੋਈ ਐਕਸ਼ਨ ਹੁੰਦਾ ਆ ਐਕਸ਼ਨ ਉਹ ਕਰਦੇ ਜਿਹੜਾ ਡਮਾ ਕੇ ਤੇਰਾ ਵਰਤਦੇ ਆ। ਬਹੁਤ ਜਿੱਦਾਂ ਨੋਹਾਂ ਦੇ ਨੋਹ ਵੀ ਹੱਥਾਂ ਦੇ ਨਹਿ ਵੀ ਖਿੱਚਣੇ ਤੇ ਘੋਟਣਾ ਵੀ ਲਾਉਣਾ, ਜਾਣੀ ਬਹੁਤੀਆਂ ਹੀ ਤਕਲੀਫਾਂ ਦਿੱਤੀਆਂ ਆ, ਬਹੁਤ ਜ਼ਿਆਦੀਆਂ ਹੀ। ਇਹ ਇਹਨਾਂ ਦੇ ਵੱਲ ਜੁਝਾਰੂ ਸਿੰਘਾਂ ਦਾ ਆਉਣਾ ਜਾਣਾ ਸੀ? ਹਾਂਜੀ, ਆਉਣਾ ਜਾਣਾ ਸੀ, ਪੂਰਾ ਆਉਣਾ ਜਾਣਾ ਸੀ। ਅੱਛਾ, ਉਹਦੇ ਕਰਕੇ ਜਿਹੜੀ ਪੁਲਿਸ ਸੀ ਫਿਰ ਤੰਗ ਪਰੇਸ਼ਾਨ ਕਰ ਰਹੀ? ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ। ਹਾਂਜੀ, ਜਦੋਂ ਜਿੱਦਾਂ ਇਹ ਮੈਨੂੰ ਵਿਆਹ ਕੇ ਲੈ ਕੇ ਗਏ ਆ ਤੇ ਸਾਰੇ ਪਿੰਡ ਵਾਲਿਆਂ ਨੇ ਵੀ ਇਹੀ ਕਿਹਾ ਸੀ ਵੀ ਇਹ ਇਹਨਾਂ ਨੇ ਕਿੱਥੋਂ ਇਹ ਮਤਲਬ ਇੱਦਾਂ ਦੀ ਮਿਲ ਗਈ, ਹੁਣ ਤਾਂ ਮੇਰਾ ਇੱਦਾਂ ਰੰਗ ਰੂਪ ਹੋ ਗਿਆ ਵੀ ਕਿਹੜੇ ਸੀ ਜਿਹਨਾਂ ਨੇ ਇਹਨਾਂ ਰਿਸ਼ਤਾ ਕਰ ਦਿੱਤਾ ਵੀ ਰਹੂਗੀ ਦਿਹਾੜੀ ਡੰਗ ਰਹਿ ਕੇ ਚਲ ਜਾਊਗੀ। ਪਰ ਮੈਨੂੰ ਹੈ ਨਾ ਮਹਾਰਾਜ ਦੀ ਕਿਰਪਾ ਇੰਨੀ ਆ ਪੁੱਤ ਉਸ ਪਰਮੇਸ਼ਰ ਦੀ, ਮੇਰੀ ਗੁਰੂ ਮਹਾਰਾਜ 'ਤੇ ਡੋਰੀ ਆ, ਉਹਦੇ ਮੇਰੇ ਵਿੱਚ ਵਾਹਿਗੁਰੂ ਹੀ ਵੱਸਦਾ ਆ। ਜੀ ਜੀ। ਹਾਂਜੀ, ਮੈਂ ਇਹੀ ਸੋਚ ਲਿਆ ਵੀ ਮੈਂ ਇਹਦੇ ਸਿਰ 'ਤੇ ਜ਼ਿੰਦਗੀ ਕੱਢਣੀ ਆ। ਉਹਨਾਂ ਨੂੰ ਵੀ ਪਤਾ ਸੀ, ਪਰ ਉਹਨੇ ਮੈਨੂੰ ਇਹ ਵੀ ਕਹਿ ਦਿੱਤਾ ਸੀ ਕਹਿੰਦੇ ਹਰਮਿੰਦਰ ਮੇਰੀ ਪੱਗ ਨੂੰ ਦਾਗ ਨਾ ਲਾਈ।
ਤੇ ਕਿਸੇ ਹੋਰ ਦੀ ਬਣ ਕੇ ਨਾ ਮੇਰੀ ਬਣ ਕੇ ਰਹੀ। ਅੱਛਾ ਅੱਛਾ ਭਾਈ ਸਾਹਿਬ ਤੁਹਾਨੂੰ ਕਹਿ ਕੇ ਪਹਿਲੇ ਕਹਿ ਗਏ ਜੀ ਜੀ। ਫਿਰ ਜਦੋਂ ਭਾਈ ਸਾਹਿਬ ਨੂੰ ਪੁਲਿਸ ਫੜ ਲੈਂਦੀ ਸੀ ਫਿਰ ਕਿਹੜੇ ਥਾਣੇ ਲੈ ਕੇ ਜਾਂਦੇ ਰਹੇ ਜ਼ਿਆਦਾਤਰ? ਨੂਰ ਮਹਿਲ ਲੈ ਕੇ ਜਾਂਦੇ ਸੀਗੇ ਤੇ ਉਹਦੇ ਤੋਂ ਬਾਅਦ ਇੱਥੇ ਆਪਣੇ ਨੂੰ ਲੈ ਜਾਂਦੇ ਸੀ ਜਲੰਧਰ ਵਾਲੇ। ਅੱਛਾ ਜੀ ਹਾਂਜੀ ਜਲੰਧਰ ਵਾਲੇ। ਹਾਂਜੀ ਜਲੰਧਰ ਵਾਲੇ ਨੂਰ ਮਹਿਲ ਵਾਲੇ ਲੈ ਜਾਂਦੇ। ਤੇ ਇਹਨਾਂ ਦੇ ਪਰਿਵਾਰ ਵਿੱਚੋਂ ਵੀ ਕਿਸੇ ਨੂੰ ਲੈ ਕੇ ਜਾਂਦੇ ਸਨ? ਉਹਨਾਂ ਨੂੰ ਵੀ ਤੰਗ ਪਰੇਸ਼ਾਨ ਕਰਦੇ ਸਨ? ਬਾਕੀ ਨਹੀਂ ਕਿਸੇ ਨੂੰ ਪਰੇਸ਼ਾਨ ਕੀਤਾ, ਜਿੱਦਾਂ ਇਹ ਆਪੇ ਹਾਜ਼ਰ ਹੋ ਜਾਣ ਜੇ ਕਿਤੇ ਨਾ ਹੋਣ ਤਾਂ ਮੇਰੇ ਸਹੁਰੇ ਨੂੰ ਜ਼ਰੂਰ ਇੱਕ ਅੱਧੀ ਵਾਰੀ ਲੈ ਕੇ ਗਏ, ਬਾਕੀ ਉਹ ਕਿਸੇ ਨੂੰ ਨਹੀਂ ਲੈ ਕੇ, ਘਰ ਦੇ ਕੋਈ ਜੀ ਨੂੰ ਨਹੀਂ ਲੈ ਕੇ ਗਏ, ਨਾ ਉਹਨਾਂ ਇਹਨਾਂ ਦੀਆਂ ਭੈਣਾਂ ਨੂੰ ਲੈ ਕੇ ਗਏ ਆ, ਨਾ ਇਹਨਾਂ ਦੀ ਮੰਮੀ ਨੂੰ ਲੈ ਕੇ। ਹਾਂਜੀ ਉਹਨਾਂ ਨੂੰ ਲੈ ਕੇ ਜਾਂਦੇ ਸੀ। ਅੱਛਾ ਟਾਰਚਰ ਕਾਫੀ ਕਰਦੇ ਰਹੇ ਭਾਈ ਸਾਹਿਬ? ਬਹੁਤ ਕਾਫੀ ਜ਼ਿਆਦਾ ਜੀ, ਬਹੁਤ ਜ਼ਿਆਦਾ, ਮੈਂ ਦੱਸ ਨਹੀਂ ਸਕਦੀ। ਤੇ ਤੁਹਾਨੂੰ ਕੋਈ ਯਾਦ ਹੈ ਕਿ ਭਾਈ ਸਾਹਿਬ ਨੇ ਕਿਸੇ ਐਕਸ਼ਨ ਵਿੱਚ ਵੀ ਆਪ ਭਾਗ ਲਿਆ ਹੋਵੇ? ਮੈਨੂੰ ਇੰਨਾ ਨਹੀਂ ਪਤਾ ਹੈ, ਮੈਂ ਤਾਂ ਝੂਠ ਨਹੀਂ ਬੋਲਣਾ ਹੈਗਾ, ਜਿੰਨਾ ਕੁ ਮੈਨੂੰ ਪਤਾ ਆ। ਜੀ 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 ਜੀ। ਤੇ ਉਦਾਂ ਇਹਨਾਂ ਦੇ ਕੋਲ ਮਤਲਬ ਅਸਲਾ ਤਾਂ ਹੁੰਦਾ ਸੀਗਾ। ਅੱਛਾ ਸ਼ਸਤਰ ਹੁੰਦੇ ਸਨ, ਹਥਿਆਰ ਹੁੰਦੇ ਸੀ ਇਹਨਾਂ ਦੇ ਕੋਲ, ਅਸਲਾ ਹੁੰਦਾ ਸੀਗਾ। ਜੀ ਜੀ ਹਾਂਜੀ, ਸਾਰਾ ਕੁਝ ਜਿੱਦਾਂ। ਤੇ ਜ਼ਿਆਦਾਤਰ ਫਿਰ ਜਿਹੜੇ ਇਹਨਾਂ ਦੇ ਨਾਲ ਦੇ ਸਿੰਘ ਸਨ ਉਹ ਫਿਰ ਕਿਹੜੇ ਕਿਹੜੇ ਇਲਾਕੇ ਵਿੱਚ ਵਿਚਰਦੇ ਰਹੇ ਜ਼ਿਆਦਾ? ਭਾਈ ਸਾਹਿਬ ਵੀ ਉਹਨਾਂ ਦੇ ਨਾਲ ਜਾਂਦੇ ਹੁੰਦੇ ਸਨ? ਪਰ ਜਾਂਦੇ ਹੋਗੇ, ਪਰ ਮੈਂ ਹੈ ਨਾ ਜਿੰਨਾ ਚਿਰ ਮੈਂ ਉੱਥੇ ਰਹੀ ਹਾਂ ਉਦੋਂ ਤਾਂ ਵੀ ਜਾਣੀ ਪ੍ਰਸ਼ਾਦੇ ਪਾਣੀ ਦੀ ਵੀ ਸੇਵਾ ਬਹੁਤ ਕੀਤੀ ਇਹਨਾਂ ਜ਼ਿਆਦਾਤਰ ਪ੍ਰਸ਼ਾਦਾ, ਜਿਹੜਾ ਇਹਨਾਂ ਦਾ ਅਸਲਾ ਸੀ ਇਸ ਥਾਂ ਤੋਂ ਦੂਜੇ ਥਾਂ ਚੱਕ ਕੇ ਲੈ ਕੇ ਜਾਣਾ। ਅੱਛਾ, ਉਹਨਾਂ ਦੇ ਪਹੁੰਚਾ ਦਿੰਦੇ? ਹਾਂਜੀ ਹਾਂਜੀ, 18 ਦੇ ਉੱਤੇ ਜਾਂ ਜਿੱਦਾਂ ਵੀ ਉਹਨੇ ਜਾਣਾ, ਜਾਣੀ ਜੀ ਡੱਟ ਕੇ ਇਹਨੇ ਮੁਕਾਬਲਾ ਕੀਤਾ ਬਹੁਤ ਕਾਫੀ। ਫਿਰ ਇੱਥੇ ਦਾ ਸੀਗਾ ਜਲੰਧਰ ਦਾ ਜੀ, ਸਾਡੇ ਰਿਸ਼ਤੇਦਾਰਾਂ ਦੇ ਵਿੱਚ ਮੇਰੇ ਸਹੁਰਿਆਂ ਦੇ ਗੱਜਣ ਸਿੰਘ ਜਾਣੀ, ਉਹ ਕਹਿੰਦਾ ਸੀ ਮੈਂ ਇਹਨੂੰ ਛੱਡਣਾ ਨਹੀਂ ਹੈਗਾ, ਇਹਨੂੰ ਮਾਰਨਾ ਹੀ ਮਾਰਨਾ ਆ, ਜੋ ਮਰਜ਼ੀ ਕਰ ਲਓ। ਫਿਰ ਸਾਡੇ ਰਿਸ਼ਤੇਦਾਰੀ 'ਚ ਰਿਸ਼ਤੇਦਾਰੀ ਨਿਕਲਿਆ ਹੀ, ਉਹਨਾਂ ਨੇ ਕਿਹਾ ਵੀ ਇਹਨੂੰ ਜਿੱਦਾਂ ਇੰਨੇ ਪੈਸੇ ਸਾਨੂੰ ਚਾਹੀਦੇ ਆ, ਅਤੇ ਇਹਨਾਂ ਨੇ ਖੜ੍ਹੇ ਪੈਰੇ ਖੇਤ ਵੇਚਿਆ। ਉਹ ਜਾਂ ਸਾਡੀ ਮੇਰੇ ਸਹੁਰਿਆਂ 'ਚੋਂ ਜਿੱਦਾਂ ਮੇਰੀ ਨਨਾਣ ਵਿਆਹੀ ਸੀ ਹੈ ਨਾ, ਉਹਦੀ ਪਤਿਆਉਰੇ ਦੀ ਕੁੜੀ ਸੀਗੀ ਗੁਰਦਾਸਪੁਰ, ਉਹਨਾਂ ਦੀ ਵਿੱਚੋਂ ਠਾਰ ਨਿਕਲਿਆ ਹੀ। ਅਤੇ ਗੱਜਣ ਸਿੰਘ ਸੀਗਾ ਜਿੱਦਾਂ ਹੈ ਨਾ, ਅਤੇ ਜਦੋਂ ਇਹਨੂੰ ਟੈਰੋਬੈਟ ਕਰਨ ਲੱਗੇ ਜਾਂ ਇਹਨੂੰ ਕਹਿੰਦੇ ਸੀ ਸ਼ਹੀਦ ਕਰ ਦੇਣਾ, ਉਹਦੇ ਘਰ ਵਾਲੀ ਉਹਦੇ ਉੱਤੇ ਪੈ ਗਈ ਸੀਗੀ, ਮੇਰੇ ਘਰ ਵਾਲੇ ਦੇ ਉੱਤੇ, ਇਹ ਕੰਮ ਨਾ ਕਰ ਤੂੰ, ਇਹ ਜ਼ੁਲਮ ਨਾ ਕਰ। ਹਾਂਜੀ ਬਹੁਤ ਜ਼ੁਲਮ ਹੋਇਆ ਮੇਰੇ ਦੇਖਦਿਆਂ ਤੇ ਨਾ, ਪਹਿਲਾਂ ਤਾਂ ਮੈਨੂੰ ਪਤਾ ਨਹੀਂ, ਜਿੱਦਣ ਇਹਨਾਂ ਨੇ ਮੈਨੂੰ ਵਿਆਹੁਣ ਆਏ ਹੈ ਨਾ, ਉਹ ਤੋਂ 4 ਦਿਨ ਪਹਿਲਾਂ ਚੱਕ ਕੇ ਵੀ ਇਹਨਾਂ ਨੂੰ ਇੰਨਾ ਟੈਰੋਬੈਟ ਕੀਤਾ ਸੀ, ਇੱਦਾਂ ਤੁਰ ਨਹੀਂ ਸੀ ਸਕਦੇ। ਅੱਛਾ ਹਾਂਜੀ, ਫਿਰ ਇੱਦਾਂ ਕਿੱਦਾਂ ਤੁਰ ਕੇ, ਜਿੱਦਾਂ ਆਨੰਦ ਕਾਰਜ ਵੀ ਬਹੁਤ ਔਖੇ ਹੋ ਕੇ ਲਏ ਇਹਨਾਂ ਨੇ। ਵਾਹਿਗੁਰੂ। ਹਾਂਜੀ ਠੀਕ ਹੈ ਠੀਕ। ਫਿਰ ਜਿੱਦਾਂ ਮੈਂ ਇਹਨਾਂ ਨੂੰ ਪੁੱਛਿਆ ਵੀ ਤੁਹਾਡੇ ਕੀ ਗੱਲ ਹੋਈ ਆ, ਫਿਰ ਇੱਦਾਂ ਦੱਸਿਆ ਨਹੀਂ, ਮੈਂ ਕਿਹਾ ਮੈਂ ਵੀ ਤੁਹਾਡੀ ਸਿੰਘਣੀ ਆ, ਮੈਂ ਵੀ ਜ਼ਿੰਦਗੀ ਕੱਟਣੀ, ਮੈਂ ਕਿਹਾ ਵੀ 1-2 ਦਿਨ ਕੱਟ ਕੇ ਤੁਹਾਡੇ ਕੋਲ ਚੱਲ ਜਾਣਾ। ਹਾਂਜੀ। ਫਿਰ ਜਿੱਦਾਂ ਮੈਨੂੰ ਸਾਰਾ ਕੁਝ ਦੱਸ ਵੀ ਦਿੱਤਾ ਇਹਨਾਂ ਨੇ। ਜੀ ਜੀ ਹਾਂਜੀ। ਇਹ ਭਾਈ ਸਾਹਿਬ ਵੈਸੇ ਖੇਤੀਬਾੜੀ ਕਰਦੇ ਸਨ? ਹਾਂਜੀ ਖੇਤੀ ਕਰਦੇ, ਉੱਥੇ ਖੇਤਾਂ ਦੇ ਵਿੱਚ ਹੀ ਸਾਰੇ ਸਿੰਘ ਆਉਂਦੇ ਰਹੇ? ਹਾਂਜੀ ਖੇਤਾਂ 'ਚ ਆਉਂਦੇ। ਜੀ ਜੀ ਹਾਂਜੀ। ਅਤੇ ਭੈਣ ਜੀ ਫਿਰ ਭਾਈ ਸਾਹਿਬ ਉਹਨਾਂ ਦੀ ਜਿਹੜੀ ਸ਼ਹੀਦੀ ਉਹ ਕਿਵੇਂ ਹੁੰਦੀ ਹੈ? ਇਹ ਇੱਦਾਂ ਆ, ਜਿੱਦਾਂ ਗੁੱਡੀ ਤਾਂ ਮੇਰੀ 5 ਮਹੀਨੇ ਦੀ ਸੀਗੀ, ਇਹਨਾਂ ਨੇ ਬਾਹਰਲਾ ਬਣਾਇਆ ਸੀਗਾ ਜਿੱਦਾਂ ਡਬਈ ਦਾ, ਉਹਦੇ ਉੱਤੇ 5 ਮੁਲਕਾਂ ਦਾ ਵੀਜ਼ਾ ਲੱਗਾ ਸੀਗਾ, 5 ਮੁਲਕਾਂ ਦਾ ਵੀਜ਼ਾ ਲੱਗਾ ਸੀ ਵੀ ਬਾਹਰ ਚਲ ਜਾਣ, ਇਹਨਾਂ ਦੀ ਦਿਲਚਸਪੀ ਚਲੋ ਬਚਾਅ ਹੋ ਜਾਵੇ ਹੈ ਨਾ, ਪਰ ਮੈਨੂੰ ਵੀ ਇਹੀ ਕਹਿੰਦੇ ਸੀ, ਮੈਂ ਕਿਹਾ ਚੱਲ ਤੁਸੀਂ ਬਾਹਰ ਚਲ ਜਾਓ, ਪਰ ਕਹਿੰਦੇ ਮੈਂ ਇੱਥੋਂ ਜਾਣਾ ਨਹੀਂ। ਮੈਂ ਕਿਹਾ ਹੋਰ ਵੀ ਸਿੰਘ ਜਾਂਦੇ? ਕਹਿੰਦਾ ਨਹੀਂ, ਜੇ ਬਾਕੀ ਦੇ ਸਿੰਘ ਸ਼ਹੀਦ ਹੋ ਗਏ ਆ, ਮੈਂ ਵੀ ਇੱਥੇ ਸ਼ਹੀਦੀ ਪਾਉਣੀ ਆ, ਹੱਸ ਕੇ ਡੱਟ ਕੇ ਐਨ ਮੁਕਾਬਲਾ ਕਰਕੇ ਮੈਂ ਸ਼ਹੀਦ ਹੋਣਾ। ਠੀਕ ਹੈ ਠੀਕ ਹੈ, ਇਹ ਕਹਿੰਦੇ ਰਹੇ ਆ? ਹਾਂਜੀ ਕਹਿੰਦੇ ਰਹੇ ਆ। ਠੀਕ ਹੈ ਠੀਕ ਹੈ ਠੀਕ ਹੈ। ਹਾਂਜੀ ਫਿਰ ਇਹਨਾਂ ਦੀ ਸ਼ਹੀਦੀ ਕਿਵੇਂ ਹੁੰਦੀ ਹੈ? ਇਹਨਾਂ ਦੀ ਸ਼ਹੀਦੀ ਇੱਦਾਂ ਹੁੰਦੀ ਹੈ, ਘਰ 'ਚੋਂ ਚਲੇ ਗਏ, ਇਹਨਾਂ ਨੇ ਜਾਣਾ ਸੀ ਬਾਹਰ ਨੂੰ, ਪੁੱਤ ਬਾਹਰ ਨੂੰ ਜਾਣਾ ਸੀ, ਇਹ ਆਪਣੀ ਭੈਣ ਦੇ ਜਿੱਦਾਂ ਚਲੇ ਗਏ, ਆਪਣੀ ਭੈਣ ਦੇ ਉਹ ਜਿੱਦਾਂ ਹੈ ਨਾ ਜਲੰਧਰੋਂ ਸਾਡੇ ਪਿੰਡ ਦਾ ਜਿੱਦਾਂ ਬੈਲਗੇ ਦਾ ਮੁੰਡਾ ਸੀ ਨਾਲ ਆ ਧਰਮੀਆਂ ਦਾ, ਉਹ ਇਹਨਾਂ ਦੇ ਨਾਲ ਰਹਿੰਦਾ ਸੀ, ਮੈਂ ਇਹਨਾਂ ਨੂੰ ਕਿਹਾ ਵੀ ਇਹਦਾ ਪਿੱਛਾ ਛੱਡ ਦਿਓ, ਇਹ ਬੰਦਾ ਮੈਨੂੰ ਇਹਦੀ ਅੱਖ ਨਕੰਮੀ ਦਿੰਦੀ ਆ ਵੀ ਤੁਹਾਡਾ ਨੁਕਸਾਨ ਕਰਾਊਗਾ, ਇਹ ਕਹਿੰਦੇ ਨਹੀਂ, ਇਹਨਾਂ ਨੇ ਐਤਵਾਰ ਕਰ ਲਿਆ। ਜਿੱਦਾਂ ਮੇਰੀ ਨਨਾਣ ਦੇ ਕੋਲ ਗਿਆ ਸੀਗਾ, ਉੱਥੋਂ ਇਹ ਆਉਂਦੇ ਸੀਗੇ, ਅਤੇ ਜਿਹੜੀ ਮੇਰੀ ਨਨਾਣ ਦੀ ਦਰਾਣੀ ਆ, ਉਹਨਾਂ ਦੀ ਜਲੰਧਰ ਰਿਸ਼ਤੇਦਾਰੀ, ਉਹਨਾਂ 'ਚ ਉੱਥੇ ਰਹਿੰਦੇ ਸੀਗੇ ਇਹ ਫਿਰ ਗਿਆ ਅਤੇ ਇਹ ਉਹਨਾਂ ਨੂੰ ਮਤਲਬ ਪੱਟ ਲਿਆ ਆ, ਜਦੋਂ ਮੇਰੇ ਘਰ ਵਾਲਾ ਆਇਆ ਹੈ ਨਾ ਆਪਣੇ ਜਲੰਧਰੋਂ ਬੱਸ ਦੇ ਵਿੱਚ ਹੀ ਬਹਿ ਗਏ, ਬੱਸ 'ਚ ਬਹਿ ਗਏ ਅਤੇ ਬੰਦੇ ਅਕੈਟ ਮਗਰ ਲੱਗ ਗਏ ਇਹਨਾਂ ਦੇ ਸਿੰਘ ਮੇਰੇ ਦੇ, ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਮੇਰੇ ਮਗਰ ਬੰਦੇ ਲੱਗ ਗਏ ਆ, ਬੰਦੇ ਮਗਰ ਲੱਗ ਗਏ ਤਾਂ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਮੈਂ ਕਈ ਇੱਥੇ ਅਸੀਂ ਉਹਨਾਂ ਨੇ ਕੀਤੀ ਵੀ ਮੈਂ ਕਿੱਥੇ ਉਤਰਾਂ, ਪਰ ਨਹੀਂ ਉਹਨੇ ਉਤਰਨ ਨਹੀਂ ਦਿੱਤਾ। ਜਦੋਂ ਇਹ ਨਕੋਦਰ ਆਏ ਆ ਉਤਰਦਿਆਂ ਦੇ ਬੱਸ ਦੇ ਵਿੱਚ ਉਹਨਾਂ ਨੇ ਗੋਲੀ ਮਾਰੀ ਆ ਉਹਨਾਂ ਦੇ, ਗੋਲੀ ਮਾਰ ਕੇ ਉਹਨਾਂ ਨੂੰ ਉੱਥੇ ਸ਼ਹੀਦ ਕਰ ਦਿੱਤਾ। ਅੱਡਾ ਪਹਿਲਾਂ ਹੀ ਵਿਹਲਾ ਕੀਤਾ ਹੋਇਆ ਸੀ, ਉਹਨਾਂ ਨੂੰ ਭੂਰੇ ਦੇ ਵਿੱਚ ਇੱਦਾਂ ਲਪੇਟ ਕੇ ਡਿੱਗੀ ਦੇ ਵਿੱਚ ਰੱਖ ਕੇ ਲੈ ਗਏ। ਇਹ ਪੁਲਿਸ ਦੇ ਕੈਟਾਂ ਨੇ ਭਾਈ ਸਾਹਿਬ ਨੂੰ ਸ਼ਹੀਦ ਕਰ ਦਿੱਤਾ ਸੀ? ਹਾਂਜੀ ਲਪੇਟ ਕੇ ਹੈ ਨਾ ਭੂਰੇ ਦੇ ਵਿੱਚ
ਡਿੱਗੀ ਦੇ ਵਿੱਚ ਉਹਨਾਂ ਨੂੰ ਰੱਖ ਕੇ ਲੈ ਗਏ। ਹਾਂਜੀ, ਫਿਰ ਤੁਹਾਡੇ ਤੱਕ ਕਿਵੇਂ ਖਬਰ ਪਹੁੰਚਦੀ ਕਿ ਇਹ ਭਾਣਾ ਵਾਪਰ ਗਿਆ? ਮੈਂ ਉੱਥੇ ਵਿਲ ਗਏ ਸੀ। ਅੱਛਾ, ਹਾਂਜੀ, ਮੈਂ ਆਪਣੇ ਪੇਕੇ ਨਹੀਂ ਸੀ, ਮੈਂ ਵਿਲ ਗਏ ਸੀ ਜਿੱਦਣ ਇਹ ਸ਼ਹੀਦ ਹੋਏ ਆ। ਅੱਛਾ ਅੱਛਾ, ਹਾਂਜੀ। ਤੇ ਫਿਰ ਉਹ ਪਰਿਵਾਰ ਨੂੰ ਜਿਹੜੀ ਖਬਰ ਪਤਾ ਲੱਗਦੀ ਹੈ ਸ਼ਹੀਦੀ ਦੀ? ਹਾਂਜੀ, ਠੀਕ ਹੈ ਠੀਕ ਹੈ ਠੀਕ ਹੈ। ਹੁਣ ਫਿਰ ਤੁਸੀਂ ਪਿੰਡ ਬਿਲਗਾ ਚ ਰਹਿ ਰਹੇ ਹੋ ਜਾਂ ਕਿਤੇ ਹੋਰ? ਨਹੀਂ, ਮੈਂ ਆਪਣੇ ਪੇਕੀ ਰਹਿੰਦੀ ਜਗਤਪੁਰ। ਹਾਂਜੀ, ਪੁੱਤ ਉਹਨਾਂ ਨੇ ਮੈਨੂੰ ਰੱਖਿਆ ਨਹੀਂ। ਹਾਂਜੀ, ਬੇਬੀ ਮੇਰੀ ਖੋਲੇ, ਇਹਨਾਂ ਦੇ ਦਿਲ ਵਿੱਚ ਇਹ ਸੀਗਾ ਵੀ ਇਹਨੇ ਹੋਰ ਵਿਆਹ ਕਰਾ ਲੈਣਾ। ਹਾਂਜੀ, ਜੋ ਉਹਨਾਂ ਨੇ ਕਹਿਤਾ, ਚਾਹੇ ਮੈਨੂੰ ਨਾ ਵੀ ਕਹਿੰਦਾ ਵਿਆਹ, ਮੈਂ ਤਾਂ ਵੀ ਨਹੀਂ ਸੀ ਕਰਾਉਣਾ। ਮੇਰਾ ਹੈਗਾ ਗੁਰੂ ਮਹਾਰਾਜ ਨਾਲ ਬਹੁਤ ਦਿਲੋਂ ਆ, ਧੰਨਵਾਦ ਮੈਂ ਕਰਦੀ ਪਰਮੇਸ਼ਰ ਦਾ, ਦਸਾਂ ਗੁਰੂਆਂ ਨੇ ਦੇਖੋ ਆਪਣੇ ਚਾਰੇ ਸਾਹਿਬਜ਼ਾਦੇ ਬਾਰੇ, ਹੈ ਨਾ, ਇੱਕ ਸਾਡੀ ਖਾਤਰ ਕੁਰਬਾਨੀ ਕੀਤੀ। ਹਾਂਜੀ ਹਾਂਜੀ, ਠੀਕ ਨਹੀਂ, ਮੈਂ ਇਹੀ ਧਾਰ ਲਿਆ ਵੀ ਮੈਂ ਮਹਾਰਾਜ ਤੇਰੀ ਹਾਂ, ਤੇਰੀ ਬਣ ਕੇ ਰਹੂੰਗੀ, ਤੇਰੇ ਚਰਨਾਂ ਦੀ ਧੂੜ। ਪਰ ਇਹਨਾਂ ਦੇ ਦਿਲ ਵਿੱਚ ਸੋਚ ਇਹੀ ਸੀ ਵੀ ਇਹਨੂੰ ਇੱਥੋਂ ਕੱਢ ਦਿਓ, ਕੁੜੀ ਖੋਲੋ ਅਤੇ ਪੇ ਇਹਦਾ ਪੇ ਨਾ ਉੱਧਰ ਤੋੜ ਦੇਵੇ। ਮੈਂ ਪੰਚਾਇਤ 'ਚ ਕਹਿਤਾ ਸੀ ਵੀ ਮੈਂ ਉੱਧਰ ਨਹੀਂ ਕਰਾਉਣਾ, ਮੈਂ ਗੁਰਪਾਲ ਸਿੰਘ ਪਾਲੇ ਦੀ ਸਿੰਘਣੀ ਹਾਂ, ਮਰਦੇ ਦੇਵਾਂ ਤਾਂ ਮੈਂ ਉਹਦੀ ਸਿੰਘਣੀ ਹਾਂ, ਤਾਂ ਸਿੰਘਣੀ ਬਣ ਕੇ ਰਹੂੰਗੀ, ਲੋਕਾਂ ਨੂੰ ਦੱਸੂੰਗੀ। ਵਾਹਿਗੁਰੂ। ਹਾਂਜੀ, ਮੈਨੂੰ ਦੇ ਦਿੱਤਾ ਜਿਹੜਾ ਤਿਲ ਫੁੱਲ ਦਿੱਤਾ ਸੀ ਮੇਰੇ ਪੇ ਨੇ, ਡੈਡੀ ਮੇਰੇ ਨੇ, ਉਹ ਸਾਨੂੰ ਉਹਨਾਂ ਨੇ ਦੇ ਦਿੱਤਾ। ਉਹਦੇ ਤੋਂ ਬਾਅਦ ਇਹਨਾਂ ਨੇ ਇਹ ਲਿਖ ਲਿਆ ਵੀ ਤੁਸੀਂ ਕੁੜੀ ਨੂੰ ਦੇਖ ਸਕਦੇ ਆ, ਮਾਂ ਦਾ ਜਾਂ ਦਿਲ ਕਰੇ ਦੇਖ ਵੀ ਸਕਦੀ ਆ, ਲਿਜਾ ਵੀ ਸਕਦੀ ਆ। ਜਦ ਸਮਾਨ ਉੱਥੇ ਪਿਆ ਸੀ ਤਾਂ ਵੀ ਮੇਰੇ ਮਗਰ ਮੇਰੀ ਨਣਾਨ ਤਾਂ ਮੇਰਾ ਸਹੁਰਾ ਗੜਾਸੇ ਲੈ ਕੇ ਨੱਠਦੇ ਸੀ, ਜੇ ਮੈਂ ਉੱਦਾਂ ਜਾਂਦੀ ਸੀ ਤਾਂ ਵੀ ਮੇਰੇ ਮਗਰ ਇਹ ਨੱਠਦੇ ਸੀਗੇ। ਮੈਂ ਆਪਣਾ ਬਹੁਤ ਸਬਰ ਸਹਿਤਕ ਦੇ ਨਾਲ ਪੁੱਤ ਇੱਥੇ ਤਾਂ ਹੀ ਆਈ ਹਾਂ, ਮੇਰਾ ਬਹੁਤ ਸਹਿਤਕ ਮੇਰਾ ਬਹੁਤ ਹੈ। ਤੁਹਾਡਾ ਫਿਰ ਹੁਣ ਗੁਜ਼ਾਰਾ ਕਿਵੇਂ ਚੱਲਦਾ? ਗੁਜ਼ਾਰਾ ਬਹੁਤ ਮੁਸ਼ਕਲ ਆ, ਦੋ ਖੇਤ ਪੁੱਤ ਸਾਡੇ ਜ਼ਮੀਨ ਦੇ ਆ, ਇੱਥੇ ਜਿਹੜੀ ਸਾਡੀ ਉੱਧਰ ਗੰਗਾਨਗਰ ਪੈ ਰਹੀ ਆ ਉੱਥੇ ਸਾਡੇ 8 ਖੇਤ ਆ। ਅੱਛਾ ਜੀ, 22 ਸਾਲ ਸਾਡੇ ਡੈਡੀ ਨੂੰ ਮੁਕੱਦਮਾ ਲੜਦਿਆਂ ਨੂੰ ਹੋ ਗਿਆ ਤੇ ਹੁਣ ਡੈਡੀ ਸਾਡਿਆਂ ਨੂੰ ਆ 17 ਤਰੀਕ ਨੂੰ 2 ਮਹੀਨੇ ਹੋ ਜਾਣੇ ਆ, ਸਾਡਾ ਉਹ ਉਲਝਾ ਪਿਆ ਆ ਜਿਹੜਾ ਨਹੀਂ ਵੀ ਪੈਣਾ, ਉਹ ਉਨਾ ਸਾਡਾ ਨੁਕਸਾਨ ਹੋਇਆ। ਜੀ ਜੀ, ਅੱਜ ਤੱਕ ਮੇਰਾ ਡੈਡੀ ਮੈਨੂੰ ਰੋਟੀ ਕੱਪੜਾ ਮੇਰਾ ਡੈਡੀ ਦਿੰਦਾ ਰਿਹਾ, ਰੋਟੀ ਕੱਪੜਾ। ਹਾਂਜੀ, ਤੁਹਾਡੀ ਕੋਈ ਦਵਾਈ ਵੀ ਚੱਲ ਰਹੀ ਆ? ਹਾਂਜੀ, ਦਵਾਈ ਚੱਲਦੀ ਆ। ਦਿਖਾਲ ਪੁੱਤ, ਕਾਹਦੀ ਦਵਾਈ ਚੱਲ ਰਹੀ ਆ? ਦਵਾਈ ਮੇਰੀ ਹਾਰਟ ਦੀ ਪ੍ਰੋਬਲਮ ਆ ਪੁੱਤ। ਅੱਛਾ ਜੀ। ਹਾਂਜੀ, 15,000 ਦੇ ਟੈਸਟ ਕਰਾਏ ਆ ਆਪਣੇ ਸੇਠੀ ਡਾਕਟਰ ਦੇ, ਆਹ 5,000 ਦੀ ਦਵਾਈ ਆ ਲੈ ਕੇ ਆਈ। ਜੀ ਜੀ, ਕੱਲ ਮੈਂ ਹਰ ਮਹੀਨੇ ਦਵਾਈ ਲੈਣੀ ਪੈਂਦੀ ਤੁਹਾਨੂੰ? ਹਾਂਜੀ, ਹੁਣ ਮੈਂ ਹਲੇ ਪਰਸੋਂ ਗਏ ਕਿ ਕੱਲ ਆਏ ਆਪਾਂ? ਜੀ ਪਰਸੋਂ ਗਏ ਆ, ਆਹਦੇ ਟੈਸਟ ਕਰਾ ਕੇ ਦਵਾਈ ਮੈਂ ਲਾ ਲਈ ਆ। ਅੱਛਾ। ਹਾਂਜੀ, 15 ਦਿਨਾਂ ਦੀ ਉਹਨਾਂ ਨੇ ਦਿੱਤੀ ਸਾਨੂੰ 5,000 ਦੀ ਦਵਾਈ। ਜੀ, ਤੇ ਬਾਕੀ ਹੁਣ ਮੈਨੂੰ ਕਹਿੰਦੇ ਦਵਾਈ ਤੇਰੀ ਸਦਾ ਹੀ ਚੱਲਣੀ। ਅੱਛਾ, ਲਗਾਤਾਰ ਚੱਲਦੀ? ਹਾਂਜੀ, ਲਗਾਤਾਰ ਤਕਰੀਬਨ ਮਹੀਨੇ ਦੀ 5,000 ਰੁਪਏ ਦੀ ਦਵਾਈ ਹੁੰਦੀ ਹੈ? ਹਾਂਜੀ ਹਾਂਜੀ ਜੀ। ਹਾਂਜੀ, 5 ਦੀ ਦਵਾਈ ਆਉਣ ਜਾਣ ਦਾ ਕਿਰਾਇਆ ਪਾ ਕੇ ਪੁੱਤ ਤੁਸੀਂ ਦੇਖ ਲਓ। ਹਾਂਜੀ, ਪਰ ਗੁਰੂ ਦੇ ਸਿੰਘ ਨੂੰ ਹੋ ਕੇ ਪੁੱਤ ਮੰਗਣਾ ਬਹੁਤ ਔਖਾ। ਜੀ, ਜਿਹੜਾ ਉਹ ਮਾਲਕ ਤੋਂ ਮੰਗਦਾ ਉਹਨੂੰ ਦੂਜੇ ਤੋਂ ਮੰਗਣਾ ਬਹੁਤ ਔਖਾ। ਕੋਈ ਵੀ ਕਹਿ ਦੇਵੇ ਜੇ ਮੈਂ ਅੱਜ ਤਾਈ ਵੀ ਕਿਸੇ ਤੋਂ ਕੋਈ ਚੀਜ਼ ਮੰਗੀ ਹੋਵੇ, ਤੁਸੀਂ ਹੈਗੇ ਸਿੰਘ, ਸਿੰਘਾਂ ਦੀ ਮਦਦ ਸਿੰਘ ਹੀ ਕਰਦੇ ਆ। ਹਾਂਜੀ ਹਾਂਜੀ, ਤੀਆ ਦੀ ਅਸੀਂ ਮਦਦ ਚਾਹੁੰਦੇ ਵੀ ਨਹੀਂ। ਜੀ, ਠੀਕ ਹੈ ਨੀ, ਅੱਜ ਤੱਕ ਮੇਰੇ ਬਾਪ ਨੇ ਮੈਨੂੰ ਬਹੁਤ ਸਹਾਰਾ ਦਿੱਤਾ। ਗੁਰੂ ਰੂਪ ਸੰਗਤ ਤੁਹਾਨੂੰ ਸੁਣ ਰਹੀ ਹੈ ਜੀ? ਹਾਂਜੀ ਹਾਂਜੀ। ਅਤੇ ਇਹ ਸੰਗਤ ਜੀ, ਸਾਡੇ ਕੋਲ ਖਾਲਸਾ ਫਤਿਹਨਾਮਾ ਮੈਗਜ਼ੀਨ ਆ ਫਰਵਰੀ 2022 ਦਾ, ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸ਼ਹੀਦ ਭਾਈ ਗੁਰਪਾਲ ਸਿੰਘ ਜੀ ਬਿਲਗਾ, ਉਹਨਾਂ ਦੀ ਜਿਹੜੀ ਜੀਵਨੀ ਆ ਉਹ ਵੀ ਛਪੀ ਹੋਈ ਆ, ਅਤੇ ਭੈਣ ਜੀ ਹੋਣਾ ਤੋਂ ਵੀ ਜੋ ਸਾਨੂੰ ਹੋਰ ਜਾਣਕਾਰੀ ਪ੍ਰਾਪਤ ਹੋਏਗੀ ਉਹ ਅਸੀਂ ਤਵਾਰੀਖ ਸ਼ਹੀਦੇ ਖਾਲਿਸਤਾਨ ਭਾਗ 3 ਕਿਤਾਬ ਦੇ ਵਿੱਚ ਜ਼ਰੂਰ ਛਾਪਾਂਗੇ। ਸੋ ਭੈਣ ਜੀ ਹੋਣਾ ਨੇ ਜਿਹੜੀ ਸਾਨੂੰ ਗੱਲਬਾਤ ਦੱਸੀ ਹੈ ਕਿ ਉਹਨਾਂ ਦੀ ਤਕਰੀਬਨ ਹਰ ਮਹੀਨੇ 5-6,000 ਰੁਪਏ ਦੀ ਜਿਹੜੀ ਦਵਾਈ ਆ ਉਹ ਹੁਣ ਚੱਲਣੀ ਆ, ਅਤੇ ਸੰਤ ਸਿਪਾਹੀ ਸੇਵਾ ਜਥੇਬੰਦੀ ਜਿਹਦਾ ਨਾਮ ਹੁਣ ਗੁਰੂ ਨਾਨਕ ਏਡ ਜਥੇਬੰਦੀ ਆ, ਸੋ ਗੁਰੂ ਨਾਨਕ ਏਡ ਜਥੇਬੰਦੀ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਇੰਗਲੈਂਡ ਦੀਆਂ ਸੰਗਤਾਂ ਦਾ ਧੰਨਵਾਦ ਜਿਨ੍ਹਾਂ ਨੇ ਬੀਬੀ ਹੋਣਾ ਦੀ ਜਨਵਰੀ 2022 ਤੋਂ ਜਿਹੜੀ 3,000 ਰੁਪਏ ਮਹੀਨਾ ਪੈਨਸ਼ਨ ਆ ਉਹ ਲਗਾ ਦਿੱਤੀ ਹੈ, ਅਤੇ ਹੋਰ ਵੀ ਸੰਗਤ ਨੂੰ ਜ਼ਰੂਰ ਅਪੀਲ ਕਰਾਂਗੇ ਕਿ ਪਰਿਵਾਰ ਦੀ ਜਿਹੜੀ ਮਾਇਕੀ ਸਹਾਇਤਾ ਆ ਉਹਨਾਂ ਦੀ ਸਿੰਘਣੀ ਦੀ ਉਹ ਜ਼ਰੂਰ ਕੀਤੀ ਜਾਵੇ, ਕਿਉਂਕਿ ਉਹਨਾਂ ਨੇ ਖਾਸ ਕਰਕੇ ਇਹੀ ਅਪੀਲ ਕੀਤੀ ਹੈ ਕਿ ਮੈਂ ਕੁਝ ਹੋਰ ਤਾਂ ਨਹੀਂ ਮੰਗਦੀ ਪਰ ਜੋ ਜਿਹੜਾ ਦਵਾਈ ਦਾ ਜਿਹੜਾ ਖਰਚਾ ਆ ਉਹ ਚੱਲਦਾ ਜਾਵੇ, ਅਸੀਂ ਵੀ ਆਪਣੀ ਸਮਰੱਥਾ ਅਨੁਸਾਰ ਇਹ ਕਾਰਜ ਜ਼ਰੂਰ ਕਰਾਂਗੇ। ਬਾਕੀ ਇਹਨਾਂ ਸ਼ਹੀਦਾਂ ਨੂੰ ਜਿਹੜਾ ਸਦਾ ਹੀ ਸਾਡਾ ਪ੍ਰਣਾਮ ਆ, ਇੱਥੇ ਹੀ ਫਤਿਹ ਦੀ ਸਾਂਝ ਕਰਦੇ ਹਾਂ। ਸੋ ਸਮਾਪਤੀ ਤੋਂ ਪਹਿਲਾਂ ਇੱਕ ਵਾਰ ਮੈਂ ਭੈਣ ਜੀ ਹੋਣਾ ਦਾ ਫੋਨ ਨੰਬਰ ਆਪ ਸੰਗਤਾਂ ਦੇ ਨਾਲ ਸਾਂਝਾ ਕਰ ਦੇਣਾ ਚਾਹੁੰਦਾ ਹਾਂ, 76-580-24-187।
ये शहीद भाई गुरपाल सिंह जी बिलगा उन्हां दी सिंगरी दा फोन नंबर आ 7650 24 187। तुसीं सीधा परिवार दे नाल भी जिहड़ा संपर्क आ उह कर सकदे हो। सो धन्नवाद। वाहिगुरू जी का खालसा, वाहिगुरू जी की फतेह।